भागा मौर चक्या गया, करमजीत चक्या गया, थां थां ते छापेमारी हुई। पुलिस नूं पुछना चाह रहे भाई पुलिस वालिओ, जे तुसीं इन्ने सतर्क कीते, आ पंजाब दे जिहड़े समगलर ने, चिट्टा बेचण वाले ने, जिहड़े रोज मामा दे पुत्त 20-20 साल दे टीके ला के मरदे आ, उन्हां प्रति किते तुसीं इन्नी फुर्ती दिखाई होंगी, इन्नी मुस्तैदी दिखाई होंगी, तां अज जो मामा ओह भैणां बिलकदियां ना, मैं तुहाडे सामने एक उन्हां मामा की दास्तान सुनाउण लग्गिया, क्योंकि मेरियां मामा मेरियां भैणां मेरे सामने बैठियां ने। इह पंजाब दे हर पिंड की कहानी है, आ सुन लिओ, आपां गल फेर करांगे। ये पंजाब दियां मामां दा दुख है, ये पंजाब दियां भैणां दा दुख है, जिहड़ियां रोज बिलकदियां ने नौजवान पुत्तां दियां लाशां दे उत्ते। ये पुलिस नूं दिखदे नहीं किते, शरेआम पिंडां चिट्टा बिकदा। छोटे पिंड च किन्ना कोई दा दस्सिओ बई, पिंड वाले दस्सिओ बेबे दस्सिओ, मामा बैठियां बिकदा ना, की मैं झूठ बोलदा है? गल पौने 13,000 पंजाब का पिंड है, मैनू नहीं लगता कोई पिंड ऐसा हो जिथे चिट्टा नहीं मिलता हो। हर पिंड की गली मोड़ ते चिट्टा बिकदा है, की ये पुलिस नूं पता नहीं? छोटे पिंड च भी बिकदा है। मैं तो अज कहूंगा तुहानूं पिंड वालिओ कि जिगरा करो, बड़ा मोटा नाम भी दस दो जिहड़े बेचदे आ। मैं बोल दिंदा जिन्ना चिर असीं इह चुप रहांगे, चुप बड़ी माड़ी है, इन्हें कोई नहीं बख्शना। जिहड़ी अग साडे किसे गवांढियां दे घरे लगी है, दूजे पिंडां च लगी, उह अग साडे घरे आउणी है। साडे स्कूलां च पढ़न वाले जवाक चिट्टा पीण लग गए, इह पुलिस नूं उह नहीं दिखदा। हाई कोर्ट ने फाइलां खोलियां जी, पंजाब दे मुख्यमंत्री दा बयान आया के वह फाइलां मेरे को आ गई, कोई बंदा बख्शा नहीं जाऊगा। उस बहुत वड्डा दोषी है, एस एस पी रहा कई जिलों का, राजीत सिंह का नाम है, वह फड़िया नहीं गया पुलिस को। हले भाने फड़ गई, 3 जिलों की पुलिस लग गई, 2 दिनों च फड़ दिया। भाने के भरा से झूठा परचा, भाने का लांडरी तक चक के लै गए, वो घरे किनिया क्रेडा हो गई जी, वो कि परिवार के मैंबर चक लिया। की उस बंदे नूं, उस एस एस पी नूं जिन्हें पंजाब के अंदर अरबां रुपया चिट्टा बेचता, पता नहीं किन्ने क नौजवान मरे अमरे चिट्टिया करके, वह बंदा फड़िया गया। इतने बापू बलकार सिंह बैठा है, यह बापू बलकार सिंह का पुत नहीं सी, सिद्धू पंजाब का पुत सी। मैं क्यों मानता सिद्धू पंजाब का पुत सी, क्योंकि उन्हें पंजाब के दर्द नूं गाया, अपनी कौम लई गाया। हुण ट्रैक ते आया सी, जिहड़ा उहने हुण गाउणा ते हुण लिखणा सी ना, उह सारा ही साडे पंजाब दी कहाणी नूं लिखणा ते गाउणा सी, साडी नौजवानी नूं जागरूक करना सी, चेतन करना सी। इसे करके मरवाया गया, ते जिम्मेवार उहदे वी कौण है? उह प्रतपाल सी ए इंचार्ज लग्गिया होया सीगा। बापू दस के गया वी किवें गैंगस्टरां दे एटीएमां दे उत्ते उह जाके मॉलां दे विच शॉपिंग करदे आ, ਕਿਵੇਂ ਉਹਨਾਂ ਲਾਰੈਂਸ ਵਰਗਾ ਨੂੰ ਹਵਾਲਾਤਾਂ ਦੇ ਵਿੱਚ ਇਹੀ ਪੁਲਿਸ ਮੋਬਾਈਲ ਦਿੰਦੀ ਸੀ, ਮਾਰ ਫਲਾਉਂਦੀ ਸੀ, ਵਾਲਾ ਮਾਰ ਕਰਨਾ ਕੋਈ ਗੱਲ ਨਹੀਂ। ਕਿਵੇਂ ਪਹਿਲਾਂ ਡੀਲਾਂ ਹੋ ਜਾਂਦੀਆਂ ਸੀ, ਪਹਿਲੇ ਕੁਲਾਲ ਪੀ ਐਸ ਪੁਲਿਸ ਕੋਲੇ ਪਹੁੰਚ ਜਾਂਦਾ ਸੀ, ਜਦੋਂ ਉਹਦੀ ਘਰ ਮਾਰ ਲੈ ਕੇ ਆਉਂਦੇ ਸੀ। ਉਹਦੀ ਜ਼ਮਾਨਤ ਵੀ ਹੋ ਗਈ, ਉਹਦੀ ਜ਼ਮਾਨਤ ਹੋ ਗਈ, ਪਰ ਪਾ ਦੇ ਟੀਨੂ ਨੂੰ ਭਜਾਇਆ, ਗੈਸਟਰ ਨੂੰ ਭਜਾਇਆ, ਜਿਹੜਾ ਸਿੱਧੂ ਮੂਸੇਵਾਲੇ ਦੇ ਕਦੇ ਕਦੇ
ਜਿਹੜਾ ਜ਼ਿੰਮੇਵਾਰ ਸੀ ਉਹਨੂੰ ਭਜਾਉਣ ਵਾਲਾ ਬੰਦਾ ਤੁਸੀਂ ਜਾਣਦੇ ਹੋ ਸੀ ਇੰਚਾਰਜ ਮਾਨਸਾ ਦੀ ਜ਼ਮਾਨਤ ਹੋ ਗਈ ਇਹ ਗੱਲ ਮੇਰੀ ਯਾਦ ਰੱਖਿਓ ਉਹ ਬਹਾਲ ਵੀ ਹੋਊਗਾ ਤੇ ਹੋ ਸਕਦਾ ਉਹ ਇੰਚਾਰਜ ਲੱਗੇ ਕਿਤੇ ਜਾਂ ਉਹਦੀ ਪ੍ਰਮੋਸ਼ਨ ਕਰਕੇ ਉਹਨੂੰ ਡੀਐਸਪੀ ਬਣਾ ਦਿੱਤਾ ਜਾਵੇ ਕਿਉਂਕਿ ਇਹ ਕੰਮ ਬਾਦਲ ਵੀ ਕਰਦਾ ਰਿਹਾ ਜਿੰਨਾ ਪੁਲਿਸ ਮੈਂ ਕਹਿੰਦਾ ਪੰਜੇ ਉਂਗਲਾਂ ਇੱਕੋ ਜਿਹੀ ਨਹੀਂ ਹੁੰਦੀ ਤੇ ਸਾਰੀ ਪੁਲਿਸ ਇੱਕੋ ਜਿਹੀ ਨਹੀਂ ਹੁੰਦੀ ਬਥੇਰੇ ਚੰਗੇ ਅਫਸਰ ਵੀ ਬੈਠੇ ਆ ਚੰਗੇ ਨੌਜਵਾਨ ਮੁੰਡੇ ਭਰਤੀ ਹੋਏ ਆ ਚੰਗੀ ਸੋਚ ਰੱਖਦੇ ਆ ਚੰਗੀ ਸਮਝ ਰੱਖਦੇ ਆ ਉਹਨਾਂ ਨੂੰ ਪਤਾ ਆਪਣੇ ਪੰਜਾਬ ਦਾ ਦਰਦ ਸਮਝਦੇ ਆਪਣੀ ਕੌਮ ਦਾ ਦਰਦ ਸਮਝਦੇ ਆ ਜਿਨ੍ਹਾਂ ਨੇ ਕੌਮ ਦੀ ਡਿੱਗੀ ਹੋਈ ਪੱਗ ਨੂੰ ਸਿਰ ਤੇ ਰੱਖਿਆ ਸੀ ਉਹ ਵੀ ਪੁਲਿਸ ਸੀ ਤੇ ਜਿਨ੍ਹਾਂ ਨੇ ਨੌਜਵਾਨ ਮਟਿਆਰਾਂ ਕੁੜੀਆਂ ਨੂੰ ਥਾਣਾ 'ਚ ਨੰਗੀਆਂ ਕਰਕੇ ਨੂੰਹ ਦੇ ਉੱਤੇ ਸੋਹਰਾ ਤੇ ਭੈਣ ਦੇ ਉੱਤੇ ਭਰਾ ਪਾਇਆ ਸੀ ਉਹ ਵੀ ਪੁਲਿਸ ਸੀ ਜਿਨ੍ਹਾਂ ਨੇ ਸਾਡੇ ਦੁੱਧ ਚੋਂਦੇ ਜਵਾਕ ਬੱਕਰਾਂ ਨੇ ਮਾਰੇ ਸੀ ਗਲ ਮਰੋੜ ਮਰੋੜ ਕੇ ਉਹ ਵੀ ਪੁਲਿਸ ਸੀ ਅਸੀਂ ਇਹ ਮੰਨਦੇ ਹਾਂ ਕਿ ਉਹ ਵੀ ਸਾਡੇ ਚੋਂ ਆ ਇਸ ਸਮਾਜ ਚੋਂ ਗਏ ਆ ਪਰ ਮੈਂ ਹੁਣ ਦੇਖ ਰਿਹਾ ਇੱਕ ਹੋਰ ਕਹਾਣੀ ਇੱਕ ਰਿਟਾਇਰ ਪੁਲਿਸ ਵਾਲਾ ਉਹ ਲਗਾਤਾਰ ਇਹ ਭਰਾਪੇ ਗੰਡਾ ਕਰ ਰਿਹਾ ਉਹ ਬੋਲ ਰਿਹਾ ਉਹਦੇ ਬਾਰੇ ਬੜੀ ਧਿਆਨ ਨਾਲ ਗੱਲ ਸੁਣ ਲਿਓ ਅੱਜ ਕੱਲ੍ਹ ਨਾ ਜੇ ਰਿਟਾਇਰ ਕੋਈ ਆਈਪੀਐਸ ਹੁੰਦੇ ਆ ਰਿਟਾਇਰਡ ਆਈਏਐਸ ਹੁੰਦੇ ਆ ਕੋਈ ਪੁਲਿਸ ਮਹਿਕਮਾ ਦੇ ਛੋਟੇ ਅਹੁਦਿਆਂ ਤੋਂ ਰਿਟਾਇਰ ਹੋਏ ਆ ਕੋਈ ਹੋਰ ਮਹਿਕਮਿਆਂ 'ਚ ਰਿਟਾਇਰ ਹੋਏ ਆ ਉਹਨਾਂ ਨੂੰ ਪੰਜਾਬ ਦਾ ਦਰਦ ਬੜਾ ਜਾਗਿਆ ਇੱਕ 72-73 ਸਾਲ ਦਾ ਆਈਏਐਸ ਰਿਟਾਇਰਡ ਉਹਨੂੰ ਅਸੀਂ ਮਿਲਣ ਗਏ ਉਹ ਬੜੀਆਂ ਪੰਜਾਬ ਦੀਆਂ ਅੱਜ ਕੱਲ੍ਹ ਗੱਲਾਂ ਕਰਦਾ ਹੈ ਮੈਂ ਕਿਹਾ ਜੀ ਕਿੰਨੇ ਸਾਲ ਸਿਸਟਮ ਦਾ ਹਿੱਸਾ ਰਹੇ ਹੋ ਕਹਿੰਦਾ 38 ਸਾਲ ਮੈਂ ਕਿਹਾ 38 ਸਾਲ ਪੰਜਾਬ ਚੇਤੇ ਨਹੀਂ ਆਇਆ ਉਸੇ ਸਿਸਟਮ ਦਾ ਹਿੱਸਾ ਰਹਿ ਕੇ ਸਰਕਾਰਾਂ ਦੇ ਹੱਥ ਠੋਕੇ ਬਣ ਕੇ ਲੋਕਾਂ ਦੇ ਜ਼ੁਲਮ ਕਰਦੇ ਰਹੇ ਹੋ ਉਹੀ ਕੁਛ ਕਰਦੇ ਰਹੇ ਜੋ ਸਿਸਟਮ ਕਰਦਾ ਹੈ ਅੱਜ ਰਿਟਾਇਰ ਹੋ ਕੇ ਸਾਰੀਆਂ ਸੁੱਖ ਸਹੂਲਤਾਂ ਮਾਣ ਲਈਆਂ ਆਪਣੀ ਸਾਰੀ ਨੌਕਰੀ ਵੀ ਉਹ ਸਿਸਟਮ 'ਚ ਰਹਿ ਕੇ ਕੱਢ ਲਈ ਅੱਜ ਪੰਜਾਬ 'ਚ ਅੱਗੇ ਆ ਗਿਆ ਹੁਣ ਇੱਕ ਪੁਲਿਸ ਵਾਲਾ ਦਾ ਗਰੁੱਪ ਬਣਾਇਆ ਹੋਇਆ ਇਹ ਧਿਆਨ ਦਿਓ ਜਦੋਂ ਕਿ ਬੰਦਾ ਕਿਸੇ ਮਹਿਕਮੇ 'ਚ ਰਿਟਾਇਰ ਹੁੰਦਾ ਇੱਕ ਤਰੀਕਾ ਇੱਕ ਪੂਰੀ ਪਲੈਨਿੰਗ ਹੈ ਇਹ ਸਰਕਾਰਾਂ ਦੇ ਹਰ ਕਿਤੇ ਬੰਦੇ ਨੇ ਏਜੰਸੀਆਂ ਦੇ ਸਟੇਟ ਦੇ ਹਰ ਕਿਤੇ ਬੰਦੇ ਹੁੰਦੇ ਨੇ ਕਿ ਤੁਸੀਂ ਪਹਿਲਾਂ ਸਾਡੇ ਖਿਲਾਫ ਸਰਕਾਰਾਂ ਦੇ ਖਿਲਾਫ ਸਿਸਟਮ ਦੇ ਖਿਲਾਫ ਰੱਜ ਕੇ ਬੋਲੋ ਲੋਕ ਤੁਹਾਨੂੰ ਕਹਿਣ ਵੀ ਬੜਾ ਕਮਾਲ ਦਾ ਬੰਦਾ ਬੜਾ ਘੈਂਟ ਬੰਦਾ ਆਪਣੀ ਪੁਲਿਸ ਦੇ ਖਿਲਾਫ ਬੋਲ ਰਿਹਾ ਆਪਣੇ ਮਹਿਕਮੇ ਦੇ ਖਿਲਾਫ ਬੋਲ ਰਿਹਾ ਲੱਗਦਾ ਨਾ ਹਰ ਬੰਦੇ ਨੂੰ ਇਹ ਲੱਗਦਾ ਕਿ ਯਾਰ ਇਹ ਬੰਦਾ ਬੜਾ ਦਲੇਰ ਹੈ ਬੜੀ ਗਿਰਤ ਵਾਲਾ ਬੰਦਾ ਇਹ ਤਾਂ ਆਪਦੀ ਪੁਲਿਸ ਨੂੰ ਨਹੀਂ ਬਖਸ਼ ਰਿਹਾ ਤਾਂ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਵਾਰੀ ਘਰ ਕਰੇ ਤੁਹਾਡੀ ਗੱਲ ਤੁਹਾਡਾ ਚਿਹਰਾ ਮੋਹਰਾ ਤੁਹਾਡਾ ਰੁਤਬਾ ਤੁਹਾਡਾ ਨਾਂ ਜਦੋਂ ਲੋਕਾਂ ਦੇ ਉਹਦੀ ਸਥਾਪਿਤ ਹੋ ਗਏ ਕਿ ਹਾਂ ਬੰਦਾ ਬਹੁਤ ਵਧੀਆ ਬੰਦਾ ਹੈ ਇਹ ਤਾਂ ਲੋਕਾਂ ਨਾਲ ਖੜਦਾ ਹੈ ਇਹਦਾ ਪੁਲਿਸ ਦੇ ਖਿਲਾਫ ਬੋਲਦਾ ਹੈ ਉਦੋਂ ਬਾਅਦ ਉਹਨਾਂ ਬੰਦਿਆਂ ਨੂੰ ਜਿਹੜੇ ਪੰਜਾਬ ਲਈ ਲੜ ਰਹੇ ਨੇ ਜਿਹੜੇ ਹੱਕਾਂ ਦੀ ਗੱਲ ਕਰਦੇ ਆ ਉਹਨਾਂ ਦੇ ਖਿਲਾਫ ਕਿਵੇਂ ਵਰਤਣਾ ਇਹ ਫਿਰ ਉੱਤੋਂ ਇਹਨਾਂ ਨੂੰ ਇਸ਼ਾਰੇ ਹੋ ਜਾਂਦੇ ਆ ਵੀ ਲੈ ਆਹ ਬੰਦਾ ਹੁਣ ਸਰਕਾਰ ਦੀਆਂ ਕਾਲੀਆਂ ਕਰਤੂਤਾਂ ਜਗਜਾਹਰ ਕਰਦਾ ਆਹ ਬੰਦਾ ਸਰਕਾਰ ਦੇ ਖਿਲਾਫ ਲੋਕਾਂ ਨੂੰ ਲਾਮਬੰਦ ਕਰਦਾ ਇਹ ਬੰਦਾ ਹੁਣ ਰਗੜਨਾ ਇਹਦੇ ਖਿਲਾਫ ਇਹ ਉਹ ਸਿਸਟਮ ਦਾ ਹਿੱਸਾ ਰਹੇ ਲੋਕ ਨੇ ਮੈਂ ਨਾ ਪੁਲਿਸ ਨੂੰ ਪੁੱਛਣਾ ਚਾਹੁੰਦਾ ਹੈ ਤੂੰ ਅੱਜ ਮੀਡੀਆ 'ਚ ਆ ਕੇ ਰਿਟਾਇਰ ਹੋ ਕੇ ਬੋਲਣ ਲੱਗ ਗਿਆ ਤੂੰ ਕੈ ਸਾਲ 20 ਸਾਲ 25 ਸਾਲ 30 ਸਾਲ ਨੌਕਰੀ ਕੀਤੀ ਹੋਣੀ ਹੈ ਕਿਤੇ ਮੀਡੀਆ 'ਤੇ ਨਹੀਂ ਆਇਆ ਕਿਸੇ ਪੱਤਰਕਾਰ ਕੋਲ ਨਹੀਂ ਆਇਆ ਉਦੋਂ ਨੇ ਤੈਨੂੰ ਪਤਾ ਲੱਗਾ ਵੀ ਪੁਲਿਸ ਕੀ ਕਰੀ ਜਾਂਦੀ ਹੈ ਤੂੰ ਕਹਿੰਦਾ ਕਿ ਮੈਂ ਉਸ ਸਮੇਂ ਖਾੜਕੂਬਾਦ ਦੇ ਦੌਰਾਨ ਨੌਕਰੀ ਕੀਤੀ ਹੈ ਤੇ ਉਦੋਂ ਦਾ ਪਰ ਬਹੁਤ ਜਵਾਨੀ ਦਾ ਘਾਣ ਹੋਇਆ ਕੋਈ ਖੇਤ ਮੋਟਰ ਦੇ ਪਾਣੀ ਲਾਉਣ ਗਿਆ ਚੱਕ ਕੇ ਮਾਰਤਾ ਕੋਈ ਰਿਸ਼ਤੇਦਾਰੀ 'ਚ ਗਿਆ ਚੱਕ ਕੇ ਮਾਰਤਾ ਪਰਿਵਾਰਾਂ ਦੇ ਪਰਿਵਾਰ ਖਪਾਤੇ ਸਾਡੀਆਂ ਬਜ਼ੁਰਗ ਔਰਤਾਂ ਤੱਕ ਦੇ ਮੁਕਾਬਲੇ ਬਣਾਤੇ ਉਦੋਂ ਨੀ ਤੇਰੇ ਅੰਦਰ ਦਰਦ ਉੱਠਿਆ ਤੇਰੀ ਸੱਚਾਈ ਤੇਰੀ ਗੈਰਤ ਬੋਲੀ ਤੂੰ ਅੱਜ ਆਪਣੇ ਆਪ ਨੂੰ ਬੜਾ ਗੈਰਤਮੰਦ ਮੰਨਦਾ ਉਦੇ ਨੀ ਫਿਰ ਤੂੰ ਬੋਲ ਪਿਆ ਭਾਈ ਆ ਕੀ ਆ ਮੀਡੀਆ ਜਾ ਕੇ ਗੱਲ ਕਰਦਾ ਨਾ ਆਹ ਤੇਰੇ ਸੁਮੇਸ਼ ਸੈਣੀ ਵਰਗਿਆਂ ਨੇ ਸਾਡੀ ਕਿੰਨੀ ਜਵਾਨੀ ਖਪਾਈ ਆ ਉਦੋਂ ਤੂੰ ਉਸੇ ਮਹਿਕਮੇ ਦਾ ਹਿੱਸਾ ਸੀ ਉਹੀ ਤੂੰ ਪੁਲਿਸ ਵਾਲਾ ਸੀ ਉਦੋਂ ਤੇਰੇ ਸਾਹਮਣੇ ਸੈਣੀ ਇਹ ਕੰਮ ਕਰ ਰਿਹਾ ਸੀ ਹੋਰ ਪੁਲਿਸ ਵਾਲੇ ਬੁੱਚੜੇ ਕੰਮ ਕਰ ਰਹੇ ਸੀ ਤੂੰ ਉਦੋਂ ਨੀ ਬੋਲ ਗਿਆ ਸੋ ਇਸ ਕਹਾਣੀ ਨੂੰ ਸਮਝਿਆ ਕਰੋ ਕਿ ਇਹ ਬੰਦੇ ਸਰਕਾਰਾਂ ਦੇ ਏਜੰਸੀਆਂ ਦੇ ਛੱਡੇ ਹੋਏ ਬੰਦੇ ਨੇ ਜਿਹੜੇ ਇੱਕ ਵਾਰੀ ਲੋਕਾਂ ਦੇ ਪਹਿਲਾਂ ਦਿਲਾਂ ਦੇ ਘਰ ਕਰਦੇ ਆ
ਉਹਨਾਂ ਦੇ ਹਰਮਨ ਪਿਆਰੇ ਬਣਦੇ ਆ ਫਿਰ ਉਹ ਜਿਹੜੇ ਬੰਦਿਆਂ ਦੇ ਖਿਲਾਫ਼ ਸਰਕਾਰ ਬੁਲਾਉਣਾ ਚਾਹੁੰਦੀ ਹੈ ਵੀ ਆਹ ਬੰਦੇ ਪੰਜਾਬ ਦੇ ਹੱਕ ਦੀ ਗੱਲ ਕਰਦੇ ਆ ਸਾਡੇ ਉਲਟ ਜਾਂਦੇ ਆ ਉਹਨਾਂ ਦੇ ਖਿਲਾਫ਼ ਇੱਕ ਵਰਤਾਂਤ ਸਿਰਜਦੇ ਆ ਇੱਕ ਮਾਹੌਲ ਪੈਦਾ ਕਰਦੇ ਆ। ਅਗਲੀ ਗੱਲ ਮੈਂ ਭਾਨੇ ਦੀ ਕਰਦਾ, ਦੇਖੋ ਭਾਨਾ ਜਿੱਥੇ ਭਾਨਾ ਗਲਤ ਆ ਗਲਤ ਕਰਨਾ, ਸਾਡੀ ਉਹ ਆਦਤ ਨਹੀਂ ਹੈਗੀ ਵੀ ਆਪਣੀਆਂ ਕਾਸ਼ੇ ਦੂਜੇ ਦੀਆਂ, ਜਿੱਥੇ ਭਾਨੇ ਨੇ ਸ਼ਬਦਾਂ ਦਾ ਕੋਈ ਗਲਤ ਇਸਤੇਮਾਲ ਕੀਤਾ ਉਹਦੀ ਨਿਖੇਧੀ ਵੀ ਕਰਦੇ ਆ। जे भाना गलत बोलिया मैं मेरा मित्र आ भाना बहुत बारी समझाया, हजार बारी समझाया, मैं भाने तू भावुक हो जाना बोलता बोलता पता नहीं फिर दिमाग के मित्र ने पता नहीं की करती है, तू गह की गह बढ़ता जाना, मेरा भी उस शब्दों के उत्ते आपका काबू रखा जो उन्हें बोलिया सी तो प्रशासन एस एस पी को डी एस पी बुला के समझा दिया भाई भानिया आ तेरी गलती है, गह में शिकायत नहीं फिर ना सुधरता, चल जे पुलिस कार्रवाई करना चाहती है पुलिस जो उन्हें बोलिया उस एस आई ने वो कार्रवाई कर दी हूँ। जो एस सी एस टी एक्ट लाने का मकसद ये है भी यदि जमानत ना हो, दूजिया धारावान जमानत होंगी सी, फिर भाने ने बोलिया भी जो एस आई उन्हें 2000 रुपया मेरे को लिया उदा ही पर्चा दो भरा से पर्चा कह, कारण की है इतने वह सारिया आवाजा दबिया जा मारिया जा जेलां सिटियां जाणगियां जिहड़ियां आवाजा अज पंजाब दे लोकां नूं जगाउंदियां ने लामबंद करदियां ने। इस मुल्क दा वर्तारा देखो, अपने भाई गुरशरण सिंह जी हुंदे सी भाई मन्ना जी करके मशहूर सी, तुसीं उहनां दे नाटक देखे होणे आ, उहनां ने सारी उम्र अपनी लोकां दे लेखे लाई लोकां नूं जगाउण खातर। उहदी इक कुड़ी है दिल्ली रहिंदी है, कल उहनूं ईडी ने 8 घंटे बिठा के उहदी पुछगिछ कीती है, पूछा की है भी तू आ बयान कर दिता, तू आ बयान कर दिता, पैसों की पुछगिछ नहीं, कोई होर हिसाब किताब की पुछगिछ नहीं, यही पूछा भी तू मोदी के खिलाफ आ बयान है, तेरा बीजेपी के खिलाफ आ बयान है। वह कुड़ी बड़ी दलेर है, वो प्यो भी बड़ी निडर कुड़ी है, उन्हें किसानी अंदोलन तो लैके उदू पहला तो लैके अज तक वो अपने लोगों को जगाती आ रही है, लामबंद करती आ रही है। ये देश अंदर भी यही वापर रहा है कि जिहड़ा बंदा कोई प्रोफेसर है, कोई वकील है, कोई पत्रकार है, कोई इस तरह का बंदा जो अपने लोगों को जगाता है, उन्होंने चक के ईडी को सीबीआई को यूएपीए ला के किन्ने भारत के अंदर बंदे यह बैठे ने यूएपीए के अधीन, उन्होंने कोई हथियार नहीं चुकया, उन्होंने गलों अपने लोगों को जगाया, सेध दी है। सो ये जो वर्तारा हो रहा भारत के अंदर, उधर मोदी लग्या होया अपनिया जिन्या एजेंसिया ने ईडी सीबीआई होर सारा मगर पाया हो पंजाब ने काम शुरू करता। आ देखो किन्ने पत्रकारों के परचे, किन्ने चैनल बंद, उतों फोन आता भवंसा के कोठी चो चैनल के दस किवें करनी है, साढ़े मुताब चलना है कि चैनल बंद करवाना है कि उदू का परचा पवाना है। सो यह जड़िया गल करते यार आ भवंस कहना होंगे सी ना कि असी लोगों को बोलन लाया, असी लोगों सवाल करने वाले बनाया अगले, अज वो की कर रहे हैं। अज आप शब्दावली की गल करिए, यही भवंस कदे कैप्टन अमरिंदर सिंह बारे की बोलता हुंदा सी कि आश है, फलाना है, आशक है, रूसा रखी बैठा है, एक टिकली जी पाउंदा हुंदा सी, टिकली कलीर दी, भग सुखबीर दी, चिट्टा मेरे भाई दा सुणाउंदा हुंदा सी ना, एक कठों तक गया और मावा बैठना भैन बैठना, मैं वर्तमान चाहता एक गड्डी तो देखा होना है खड़े लोगों को मैं अपनी वाह नशहरा करता, तो जरा इतने एक मुंडा धूरी वाला एम एल ए गोल्डी वो घर आए ने बजुर्ग ने किन्ना पुठा बोलिया, इसे भगवंत ने उन्होंने स्टेज पर खड़ा के गल च हार पा के सम्मान किया, बुलट मोटरसाइकिल देते जेडे अज कहते हैं कि यह शब्द ऐ बोलते हरे लोग तो बोले ही नहीं ਸਾਡੇ ਰਾਤ ਛੋਟੇ ਸੱਦੇ ਵੱਡੀ ਗਿਣਤੀ ਪਹੁੰਚੇ ਹੋ, ਦੇਖੋ ਆਪਾਂ ਇਹ ਸੰਘਰਸ਼ ਇੱਥੇ ਨਹੀਂ ਛੱਡਣਾ, ਇਹ ਇੱਥੋਂ ਇੱਕ ਸੰਘਰਸ਼ ਦੀ ਇੱਕ ਆਪਾਂ ਸ਼ੁਰੂਆਤ ਕਰਤੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਨੂੰ ਆਪਾਂ ਤਿੱਖਾ ਵੀ ਕਰਾਂਗੇ ਤੇ ਵੱਡਾ ਵੀ ਕਰਾਂਗੇ। ਉਹ ਲਾਮਬੰਦੀ ਦੀ ਵੀ ਲੋੜ ਪਾਉਣੀ ਪੈਣੀ ਹੈ, ਮੇਰੀਆਂ ਕਈ ਕਿਸਾਨ ਕਈ ਮਜ਼ਦੂਰ ਜਥੇਬੰਦੀਆਂ ਨਾਲ ਗੱਲਬਾਤ ਹੋਈ ਆ, ਉਹਨਾਂ ਨੂੰ ਅਪੀਲ ਕੀਤੀ ਹੈ, ਉਹ ਕਹਿੰਦੇ ਅਸੀਂ ਤੁਹਾਡੇ ਨਾਲ, ਮੈਂ ਉਹਨੂੰ ਇਹੀ ਕਿਹਾ ਮੈਂ ਅਸੀਂ ਭਾਨੇ ਨਾਲ ਨਹੀਂ, ਸਾਨੂੰ ਖੜਨਾ ਚਾਹੀਦਾ ਅੱਜ
ਜਿਹੜਾ ਇਹ ਗੱਲ ਕਰਦਾ ਫ੍ਰੀਡਮ ਆਫ ਸਪੀਚ ਦੀ ਗੱਲ ਕਰਦੇ ਆ ਬੋਲਣ ਦੀ ਆਜ਼ਾਦੀ ਸਾਨੂੰ ਸੰਵਿਧਾਨ ਵੀ ਦਿੰਦਾ ਉਹਨੂੰ ਦੱਬਣ ਦੀ ਜਿਹੜੀ ਗੱਲ ਹੋ ਰਹੀ ਉਹ ਇੱਕ ਥਾਂ ਨਹੀਂ ਹੋ ਰਹੀ ਹਰ ਥਾਂ ਹੋ ਰਹੀ ਉਹਦੇ ਲਈ ਅਸੀਂ ਆਪਣੀ ਆਵਾਜ਼ ਬੁਲੰਦ ਕਰਦੇ ਹਾਂ ਸਾਨੂੰ ਇਸ ਕਰਕੇ ਅੱਜ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ ਬੇਸ਼ੱਕ ਅਸੀਂ ਵੱਖ ਵੱਖ ਵਿਚਾਰਧਾਰਾਵਾਂ ਦੇ ਲੋਕ ਹਾਂ ਪਰ ਸਾਨੂੰ ਇਸ ਮੁੱਦੇ ਦੇ ਉੱਤੇ ਕਿਉਂਕਿ ਜਦੋਂ ਕੋਈ ਵੀ ਆਵਾਜ਼ ਉੱਠੀ ਹੈ ਇਹ ਜ਼ੁਲਮ ਦੇ ਖਿਲਾਫ ਉਹ ਪੰਜਾਬ 'ਚ ਉੱਠੀ ਹੈ ਪੰਜਾਬ ਦੇ ਲੋਕ ਉੱਠੇ ਸੋ ਇਸੇ ਕਰਕੇ ਜਿਹੜੀ ਅੱਖ ਹੈ ਇੱਥੋਂ ਦਾ ਇੱਥੋਂ ਦੀ ਸਟੇਟ ਦੀ ਸੈਂਟਰ ਦੀ ਏਜੰਸੀਆਂ ਦੀ ਹੱਥੋਕਾ ਬਣਿਆ ਹੋਇਆ ਭਵੰਤ ਅੱਜ ਕੱਲ੍ਹ ਸਟੇਟ ਦਾ ਉਹ ਸਾਡੇ ਨੌਜਵਾਨ ਮੁੰਡਿਆਂ ਦੇ ਉੱਤੇ ਤੁਸੀਂ ਦੇਖੋ ਕਿ ਚੱਕ ਕੇ ਐਸੇ ਪ੍ਰਿੰਸੀਪਲ ਵਰਗਿਆਂ ਨੂੰ ਜ਼ਮਾਨਤਾਂ ਮਿਲ ਜਾਂਦੀਆਂ ਜਿਹਨੇ ਐਡਾ ਵੱਡਾ ਕ੍ਰਾਈਮ ਕੀਤਾ ਸਾਡੇ ਮੁੰਡੇ 57 'ਚ ਵੀ ਕਹਿ ਕੇ ਮਹੀਨਿਆਂ ਤੋਂ ਅੰਦਰ ਆ ਉਹ ਡਿਬਰੂਗੜ੍ਹ ਭੇਜੇ ਹੋਏ ਆ ਪਰ ਇਹ ਬਾਈ ਸਾਡੀ ਗਲਤੀ ਹੈ ਜੇ ਅਸੀਂ ਉੱਠ ਕੇ ਬੋਲੇ ਹੁੰਦੇ ਨਾ ਅੰਮ੍ਰਿਤਪਾਲ ਬਾਰੇ ਜਾਂ ਉਹ ਜਿਹੜੇ ਨੌਜਵਾਨ ਦੂਜੇ ਮੁੰਡੇ ਸਾਡੇ ਅੰਦਰ ਸਿੱਧੇ ਜਾ ਕੇ ਝੂਠੇ ਮੁਕੱਦਮੇ ਦੇ ਦੇ ਕੇ ਤਾਂ ਅੱਜ ਆਹ ਨਾਲ ਆਉਣੀ ਨਹੀਂ ਸੀ ਅਸੀਂ ਉਦੋਂ ਚੁੱਪ ਕਰਕੇ ਘਰਾਂ 'ਚ ਵੜ ਗਏ ਇਹਨਾਂ ਨੇ ਡਰਾ ਹੀ ਇੰਨੇ ਲੈ ਦਹਿਸ਼ਤ ਹੀ ਇੰਨੀ ਪਾ ਲਈ ਇਹ ਡਰ ਇਹ ਦਹਿਸ਼ਤ ਤੋੜਨੀ ਪੈਣੀ ਹੈ ਜੇ ਪੰਜਾਬ ਬਚਾਉਣਾ ਤਾਂ ਨਹੀਂ ਅਸੀਂ ਦੇਖ ਲਓ ਆਉਣ ਵਾਲੇ ਸਮੇਂ ਦੇ ਵਿੱਚ ਇਕੱਲੇ ਇਕੱਲੇ ਨੂੰ ਇਹ ਨਖੇੜ ਨਖੇੜ ਕੇ ਕਿਸੇ ਨੂੰ ਬਦਨਾਮ ਕਰ ਦੇਣਗੇ ਕੋਈ ਨਾ ਕੋਈ ਇਲਜ਼ਾਮ ਲਾ ਕੇ ਨਾ ਬਦਨਾਮ ਹੋਇਆ ਉਹਦੇ ਕੋਈ ਪਰਚਾ ਦੇਣਗੇ ਨਾ ਪਰਚੇ ਵਾਲੀ ਕਹਾਣੀ ਸੂਤ ਹੋਈ ਬਰਵਾ ਦੇਣਗੇ ਇਹ ਬੰਦੇ ਭਰਾਵੋ ਥੋੜੇ ਹੀ ਰਹਿ ਗਏ ਤੋ ਤੁਹਾਨੂੰ ਅਪੀਲ ਆ ਤੁਸੀਂ ਬਹੁਤ ਵੱਡੀ ਗਿਣਤੀ ਆ ਜ਼ਿਲ੍ਹਾ ਬਰਨਾਲੇ ਦੇ ਲੋਕ ਇਕੱਠੇ ਹੋਏ ਆ ਇੱਥੋਂ ਇਹ ਗੱਲ ਦਾ ਐਲਾਨ ਕਰ ਦਿਓ ਕਿ ਇਸੇ ਸੰਗਰੂਰ ਬਰਨਾਲੇ ਨੇ ਇਹ ਭਵੰਤ ਦੀ ਇਹ ਆਮ ਆਦਮੀ ਪਾਰਟੀ ਦੀ ਜੜ ਲਾਈ ਸੀ ਇਹੀ ਸੰਗਰੂਰ ਇਹੀ ਬਰਨਾਲਾ ਪੱਟੂ ਤੁਸੀਂ ਤਾਂ ਪੱਟ ਵੀ ਦਿੱਤੀ 3 ਮਹੀਨੇ ਹੋਈ ਸਰਕਾਰ ਬਣੀ ਨੂੰ ਜਦੋਂ ਇਹਨਾਂ ਦਾ ਬੰਦਾ ਹਰਾ ਕੇ ਦਿਖਾਤਾ ਅਸੀਂ ਧੌਣ ਤੋਂ ਕਿੱਲਾ ਕੱਢਤਾ ਇਸ ਸੰਗੂਰ ਵਾਲੇ ਬਰਨਾਲੇ ਵਾਲਿਓ ਪਰ ਜਲੰਧਰ ਵਾਲੇ ਸਾਡੇ ਹਾਲੇ ਸਮਝੇ ਨਹੀਂ ਗੱਲ ਨੂੰ ਉਹ ਪਤਾ ਨਹੀਂ ਹਲੇ ਚਲੋ ਉੱਥੇ ਇਹਨਾਂ ਨੇ ਹੱਥ ਕੰਡਾ ਬਣਾਇਆ ਸਾਰਾ ਜ਼ੋਰ ਲਾਇਆ ਅੰਦਰ ਖਾਤੇ ਰਾਜੇ ਬਣਾਏ ਦਾ ਕਹਿਣਾ ਸਮਝੌਤੇ ਸਾਰਾ ਤੰਤਰ ਉੱਥੇ ਲਾਇਆ ਇਹਨਾਂ ਨੇ ਸਾਰੀ ਮਸ਼ੀਨਰੀ ਸਾਰੀ ਅਫਸਰਸ਼ਾਹੀ ਸਾਰੇ ਵਜ਼ੀਰ 2 ਮੁੱਖ ਮੰਤਰੀ MLA ਸਰਪੰਚਾਂ ਨੂੰ ਡਰਾਇਆ ਧਮਕਾਇਆ ਕੁੱਲ ਹੱਥ ਕੰਡਾ ਬਣਾ ਕੇ ਦਿੱਤੇ ਹੈ ਕੋਈ ਗੱਲ ਨਹੀਂ ਅੱਜ ਉਹ ਵੀ ਆਉਂਦੀ ਆ ਸਲਾਹ ਉੱਤੇ ਲੋਕੇ ਦਾ ਵੀ ਜਵਾਬ ਦੇ ਦੇਣਗੇ ਸੋ ਮੈਂ ਧੰਨਵਾਦ ਕਰਦਾ ਇਸ ਗੱਲ ਦੇ ਉੱਤੇ ਸਮੁੱਚੇ ਨਗਰ ਦਾ ਪ੍ਰਬੰਧਕਾਂ ਦਾ ਕਿਸਾਨ ਜਥੇਬੰਦੀਆਂ ਵੀ ਆਈਆਂ ਨੇ ਇੱਕ ਦੋ ਉਹਨਾਂ ਦਾ ਬਾਪੂ ਬਲਕੌਰ ਸਿੰਘ ਜੀ ਸਾਰਾ ਨਗਰ ਬੈਠਾ ਹੈ ਸਰਪੰਚਾਂ ਦੀਆਂ ਡਿਵੀਜ਼ਨਾਂ ਆਈਆਂ ਨੇ ਸਰਪੰਚ ਆਏ ਨੇ ਉਹਨਾਂ ਦਾ ਨੌਜਵਾਨ ਵੱਡੀ ਗਿਣਤੀ 'ਚ ਆਏ ਆ ਮੇਰੀਆਂ ਮਾਵਾਂ ਭੈਣਾਂ ਬੈਠੀਆਂ ਸਾਰਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਦਿਖਾ ਤਾ ਅੱਜ ਇਹ ਭਾਨਾ ਇਕੱਲਾ ਨਹੀਂ ਹੈਗਾ ਭਾਨੇ ਦੇ ਨਾਲ ਖੜੇ ਹੈ ਖੋ ਕੇ ਖੜੇ ਹੈ ਸੋ ਖੜਨਾ ਵੀ ਚਾਹੀਦਾ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਸੁਣਦੇ ਜਾਇਓ ਬਾਈ ਆਉਣ ਵਾਲੇ ਦਿਨਾਂ ਦੇ ਤੁਹਾਨੂੰ ਸੱਦਾ ਦੇਵਾਂਗੇ ਵੱਡਾ ਇਕੱਠ ਰੱਖਣਾ ਹੋਊਗਾ ਇਕੱਠ ਕਰਾਂਗੇ ਚਾਹੇ ਉਹ SSP ਦਫ਼ਤਰ ਮੂਹਰੇ ਕਰਕੇ ਚਾਹੇ ਉਹ ਸੜਕ ਤੇ ਆ ਕੇ ਉਹ ਅਸੀਂ ਤੁਹਾਨੂੰ ਮੀਡੀਆ ਰਾਹੀਂ ਸੋਸ਼ਲ ਮੀਡੀਆ ਰਾਹੀਂ ਆਪਣਾ ਸੁਨੇਹਾ ਦੇ ਦੇਵਾਂਗੇ ਸੋ ਮੇਰਾ ਵੀਰਾ ਵੱਧ ਤੋਂ ਵੱਧ ਉਦੋਂ ਵੱਡੀ ਗਿਣਤੀ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਲਾਮਬੰਦੀ ਕਰਕੇ ਲੋਕਾਂ ਨੂੰ ਪਹੁੰਚਣਾ ਪੈਣਾ ਹੈ ਨਹੀਂ ਤਾਂ ਧੰਨਵਾਦ ਤੁਸੀਂ ਖੜੇ ਹੋ ਇਹ ਲੜਾਈ ਆਪਣੀ ਇੱਥੇ ਨਹੀਂ ਛੱਡਣੀ ਕਿ ਅੱਜ ਇਕੱਠ ਕਰ ਲਿਆ ਫੇਸਬੁੱਕਾਂ ਦੇ ਉੱਤੇ ਆਪਾਂ ਕਹਿਤਾ ਵੀ ਠੀਕ ਆ ਭਾਈ ਅਸੀਂ ਤੁਹਾਡੇ ਨਾਲ ਹੈ ਫੇਸਬੁੱਕਾਂ ਵਿੱਚ ਭਾਈ ਲੜਾਈ ਦਿੱਤੀ ਜਾਣੀ ਲੜਾਈ ਗਰਾਊਂਡ 'ਚ ਆ ਕੇ ਦਿੱਤੀ ਜਾਣੀ ਹੈ ਸੋ ਆਉਣ ਵਾਲੇ ਸਮੇਂ ਵਿੱਚ ਜਦੋਂ ਤੁਸੀਂ ਪ੍ਰੋਗਰਾਮ ਦਿੰਦੇ ਹੈ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਪਹੁੰਚਿਓ ਅਸਲੇ ਸਰਕਾਰ ਦੀ ਅੱਖ ਰਲਕਦਾ ਕਿਉਂਕਿ ਹਰ ਧਰਨੇ ਦਾ ਹਿੱਸਾ ਬਣਦਾ ਲੋਕਾਂ ਦੀ ਆਵਾਜ਼ ਬਣਦਾ ਉਹ ਸਾਰਾ ਇੱਕ ਤਰੀਕੇ ਨਾਲ ਆ ਸਾਡੇ ਕੋਲ ਵੀ ਸਬੂਤ ਹੱਥ ਲੱਗਿਆ ਆਉਣ ਵਾਲੇ ਦਿਨਾਂ 'ਚ ਇਹ ਵੀ ਜੰਤਰ ਕਰਾਂਗੇ ਤੇ ਬਹੁਤ ਵਾਲੇ ਪੋਸਟਰ ਇਹਨਾਂ ਦੇ ਸਾਡੇ ਕੋਲ ਸਾਰੇ ਇਕੱਠੇ ਇਕੱਠੇ ਕਾਲੇ ਇਕੱਠੇ ਪਏ ਆ ਕਰਤੂਤਾਂ ਸਾਡੇ ਕੋਲ ਪਈਆਂ ਨੇ ਉਹ ਵੀ ਲੋਕਾਂ ਦੇ ਸਾਹਮਣੇ ਲਿਖਣ ਵੀ ਕਿਹੜਾ ਕਿਹੜਾ ਪੋਸਟਰ ਆ ਕਿਹੜਾ ਕਿਹੜਾ ਸੀ ਇੰਚਾਰਜ ਕਿਹੜਾ SHO ਕਿਹੜਾ DSP ਕਿਹੜਾ SP ਕਹਿੰਦੇ ਚਿੱਟਾ ਵਿਕਾ ਰਿਹਾ ਨਸ਼ੇ ਵਿਕਾ ਰਿਹਾ ਸਬਕ ਲੈ ਰਹੇ ਉਹ ਵੀ ਜਗਜਾਹਰ ਕਰਾਂਗੇ।
पर लोगों का साथ चाहिए मेरा वीरो असी मैं फिर कहना डर के ना यार चुप करा कर गए पर नहीं भरावो सारे चाके चुकने तेन मरवा देना तो साज दसंगनी बनना इन्होंने सानू बहुत सारे हालात जो आने वाले समय च माड़े करने हैं इकट्ठे होने की लड़ है एक होने की लड़ है पार्टियां तो धड़िया तो उत्तर उठ के असी पंजाब पक्की होकर सोचिए पंजाब को समर्पित होकर आने वाली नस्लों को बचाने लिए अभी सोचिए तो यह पंजाब वासा है सारी संगत का सारे जिन्हें भरा साढ़े जागरूक मीडिया वाले आए हैं बाकी का सबू पता ही मीडिया की होया पे वो आए उन्होंने बहुत बहुत धन्यवाद वाहेगुरू जी का खालसा वाहेगुरू जी।